بسم اللہ الرحمن الرحیم. دعا ہے کریم اللہ بانیاں نے مجلس دا صفحہ ماتم بچھایا اپنی بارگاہ وچ قبول فرما. تھکو نہیں آمین. سارے آکھو چکی او دربار ہے جتھے دعاواں قبول ہوندیاں. کریم اللہ بانیاں نے مجلس دے جتنے مرحومین دنیا تو ٹر گئے درجات بلند فرما. جو بیمار ہے صحت کلی عطا فرما. جو بھی اولاد ہے اولاد نرینہ عطا فرما. خصوصاً میرے استاد محترم نو جیون والا ماتمی عطا فرما. بھائی یاسین نو جیون والا ماتمی عطا فرما. اول تو آخر جتنے جمع اگلی سطر تے امین. سارے اکھے لکھاں دی دعا ساڈے بارویں امام دا جلد ظہور فرما. دعاواں دی قبولیت دی خاطر مل کے صلوات. آواز بدھاوے تھوڑا. اپنے اپنے ہر مرحومین دی بلندی ہے درجات دی خاطر بھی مل کے صلوات. اعوذ باللہ من الشیطان الرجیم. بسم اللہ وطن تے بہ کے شام دے ٹائم جڑے بے وطن رونے او شالا اپنے کی گل نہ کرے نہ کرو. میں آکھے بابا جی اجازت ہے. میں آکھے میں او کہہ دی دی بسم اللہ غربت پڑھنا بہو آکھا مضمون شروع کیتا اللہ گواہ. کرو سوال حسن رضا کیڑا کہہ دی تے جڑا قید ہا پیو دے نال جندی اجن تائیں آئے نہیں نکلی پیو ترے وی سال دا بڑھڑا ہا تے پتر ہا چھوٹا. کمال زہر جائیں تو ڈترا دی ہوئے کدی تا زمانہ پچھے روزان نندیاں بہنی نو نال لے کے مٹیاں تے بہ کے روندے ہو کیڑا ارمان ہے. اس علاقے والوں زمانہ نہیں پوچھدا تیر بھائی اس گل دا جواب میں دینا. ارمان کیڑا ہے ادوں پیو دی جھکی ہوئی کمر دوڑ کے تے بدماشاں وچ بازار دی بھیڑ وچ لہر جائیاں بھائی تواڈے تے راضی ہوویں انشاءاللہ اپنے کے غم وچ ہائے نہ کرو. سونا بیٹھ سن دیو ایک دی ایک ستر دکھاں دی پڑھ کے ممبر اپنے استاد محترم دے حوالے. تھوڑا اور میرا پنجواں امام جدہ دنیا تے آئے رات روان والے امام پتر نچایا انہاں نال آئے ستر پڑھنی مصحف دی میں ویدا کیڑا بندہ کتنی آئے کریں دادا دارو ماتمیوں کہیں ویلے پتر دے ہاتھ چوم دین کہیں ویلے پتر دے سر چوم دین تے اچا وین کر کے پیا دین آ گیا ہے میرا سفراں دا سنگتی بچڑا. مرحبا مرحبا انشاءاللہ اپنے کے غم وچ پے نہ کرو. آ گیا ہے میرا سفراں دا سنگتی بچڑا. عزادارو ماتمیوں 28 رجب دادے وطن چھوڑا باقر دا بچپن. 3 شبان مکہ باقر دا بچپن. 2 محرم کربلا میرے مولا دا بچپن. جڑا بہنی والا بیٹھے اول تو آخری ماتمی تائیں کم از کم اتنی ہائے کری اتنی ہائے کری جو دی ہائے دا گواہ قریب المومن بن جاوے
ਅਜ਼ਾਦਾਰੋ ਮਾਤਮੀ ਆਉਂਦੋ ਮੁਹਰਮ ਕਰਬਲਾ ਮੇਰੇ ਮੌਲਾ ਦਾ ਬਚਪਨਾ ਸਤਰ ਪੜਨੀ ਮਸਾਹਿਬ ਦੀ ਸੱਤ ਮੁਹਰਮ ਦਾਦੀਆਂ ਦਾ ਪਾਣੀ ਬੰਦ ਹੋ ਗਿਆ ਮੌਲਾ ਦਾ ਬਚਪਨ ਦਾ ਮੁਹਰਮ ਦੀ ਚੜਾ ਮੈਂ ਆਦਾ ਇਸ ਇਲਾਕੇ ਦੇ ਸ਼ੀਓ ਨਾ ਦੀਨ ਚੜੇ ਆ ਨਾ ਬਾਗੇ ਦਾ ਰਾਤ ਲੁੱਟ ਪਵਿਆ ਦਾਵੀ ਨਦੀ ਚੜਾ ਅਲੀ ਅਕਬਰ ਨੂੰ ਬਰਛੀ ਲੱਗੀ ਕਾਸਮ ਦੀ ਲਾਸ਼ ਤੇ ਘੋੜੇ ਵਜੇ ਅਮੀਰ ਬੰਦੇ ਜਿਹੜਾ ਆਇਆ ਮਜਲਿਸ ਚ ਤੇ ਅਗਲੀ ਸਤਰ ਤੇ ਆਏ ਨਖਰੇ ਸੀ ਔਰ ਉਹ ਨਾਲਿਆਂ ਦਾ ਦਾਰੋਂ ਦਾਵੀ ਨਦੀ ਅਲੀ ਅਕਬਰ ਨੂੰ ਬਰਛੀ ਲੱਗੀ ਕਾਸਮ ਦੀ ਲਾਸ਼ ਤੇ ਘੋੜੇ ਵਜੇ ਦਾਦੇ ਅਬਾਸ ਦੇ ਬਾਜ਼ੂ ਕਲਮ ਹੁੰਦੇ ਡਿੱਠੇ ਅਮੀਰ ਬੰਦੇ ਜਿਹੜਾ ਆਏ ਨਖਰੇ ਸੀ ਅਰਮਾਨ ਕਿਹੜਾ ਹੈ ਦਾ ਮੁਹਰਮ ਦੀ ਦਾਦੇ ਹੁਸੈਨ ਦੇ ਗੱਲ ਤੇ ਤੇਰਾਂ ਦਰਬਾ ਚੱਲਦੀਆਂ ਡਿੱਠੀ ਮਰਾਬਾ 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 ਸ਼ਾਲ ਆਪਣੇ ਗਮੇ ਚ ਹੋਏ ਨਾ ਕਰੋ ਦਾਵੀ ਦਿਨੀ ਦਾਦੇ ਹੁਸੈਨ ਦੇ ਗੱਲ ਤੇ ਤੇਰਾਂ ਦਰਬਾ ਚੱਲਦੀਆਂ ਡਿੱਠੀਆਂ ਸ਼ਾਮੇ ਗਰੀਬਾਂ ਦਾਦੀਆਂ ਦੀਆਂ ਚਾਦਰਾਂ ਲੁੱਟੀਆਂ ਡਿੱਠੀਆਂ ਰੋ ਨਾਲਿਆ ਦਾ ਦਾਰੋ ਯਾਰਾ ਮੁਹਰਮ ਦੋਵੇਂ ਪਿਓ ਪੁੱਤਰ ਇੱਕ ਰੱਸੀ ਚ ਕੈਦ ਹੈ ਮੈਂ ਸੱਤਰ ਜਿਹੜੀ ਜਾਤ ਪੜੀਏ ਬੜੀ ਮੁਕਾਨ ਹੋਈਏ ਅਜ਼ਾਦਾਰੋ ਮਾਤਮੀਓ ਹੁਣ ਸੱਤਰੇ ਮਸਾਹਿਬ ਦੀ ਪੜਨੀ ਜਿਹੜਾ ਮਾਤਮੀਆਂ ਸਰ ਚਾਵੇ ਦੋਵੇਂ ਪਿਓ ਪੁੱਤਰ ਇੱਕੇ ਰੱਸੀ ਚ ਕੈਦ ਹਨ ਅਰਮਾਨ ਏ ਪਿਓ ਛਾਂ ਤੇ ਜਾਵਿਆ ਤੇ ਪੁੱਤਰ ਨਾਲ ਜਾਵਿਆ ਪਿਓ ਧੁੱਪ ਤੇ ਜਾਵਿਆ ਤੇ ਪੁੱਤਰ ਤਾਂ ਹੀ ਨਾਲ ਜਾਵਿਆ ਸ਼ਾਮ ਪਹੁੰਚੇ ਜ਼ਿੰਦਾਨੋ ਮਿਲਿਆ ਜਿਹਦੀ ਛੱਤ ਕੋਈ ਨਹੀਂ ਅਲੀ ਦੀਆਂ ਧੀਆਂ ਜ਼ਿੰਦਾਨ ਦੇ ਅੰਦਰ ਪਵੇ ਨਾ ਦੋਵੇਂ ਪਿਓ ਪੁੱਤਰ ਜ਼ਿੰਦਾਨ ਦੇ ਦਰਵਾਜ਼ੇ ਤੇ ਪਵੇ ਨਾ ਔਰੋ ਨਾਲਿਆਂ ਦਾ ਦਾਰੋਂ ਹੋਵੇ ਸ਼ੀਆ ਆਏ ਨਗਰੇ ਤੇ ਹੋਈ ਨਹੀਂ ਸਕਦਾ ਸ਼ਾਮ ਦਾ ਕੋਈ ਮਰਦ ਔਰਤ ਜ਼ਿੰਦਾਨ ਅਲੀ ਗਲੀ ਚੋਂ ਨਹੀਂ ਗੁਜ਼ਰਦਾ ਬਜਨ ਮੇਰੇ ਤੇ ਕਰੋ ਸਵਾਲ ਹਸਨ ਲਗਾ ਕਿਉਂ ਨਾ ਗੁਜ਼ਰਦੇ ਰੋ ਨਾਲਿਆਂ ਦਾ ਦਾਰੋ ਕਮੀ ਨੰਡਰ ਰਹੀ ਇਹ ਵਜ੍ਹਾ ਤੋਂ ਨਾ ਗੁਜ਼ਰਦੇ ਜੋ ਦੋਵੇਂ ਪਿਓ ਪੁੱਤਰ ਕੈਦੀ ਇੰਤਵਤ ਬੰਦਨ ਜ਼ਿੰਦਾਨ ਦੇ ਦਰਵਾਜ਼ੇ ਤੇ ਅਸਾਂ ਗੁਜ਼ਰੀਏ ਮਸਾ ਕੈਦੀ ਕੁਝ ਮੰਗ ਨਾ ਲਵੇ ਮਰਹਬਾ ਮਰਹਬਾ ਸ਼ਾਲ ਆਪਣੇ ਕੇ ਗਮੇ ਚ ਆਏ ਨਾ ਕਰੋ ਸ਼ਾਮ ਦਾ ਟਾਈਮ ਹੈ ਤੇਰੇ ਰੋਵਣ ਦਾ ਟਾਈਮ ਨਹੀਂ ਮਾਤਮ ਕੀਤੀ ਅਜਰ ਤਸੈਣ ਦੇ ਸੀ ਰੋਵਣ ਨਾਲਿਆ ਦਾ ਦਾਰੋਂ ਇੱਕ ਜ਼ਈਫਾ ਇੱਕ ਜ਼ਈਫੇ ਚਾਰ ਦਿਨ ਨੇ ਫੈਸਲਾ ਬਾਦ ਆਲਿਓ ਰੋਜ਼ਾਨਾ ਆਂਦਨ ਮੰਗਦੇ ਕੁਝ ਨਹੀਂ ਵਜਨ ਚੌਥੇ ਦਿਨ ਦੇ ਬਾਅਦ ਜ਼ਈਫਾ ਇਮਾਮ ਦੇ ਕੋਲ ਆਈਏ ਰਾਤ ਰੋਵਣ ਵਾਲੇ ਇਮਾਮ ਦੇ ਕੋਲ ਆਈਏ ਤੁਸਾਂ ਮੇਰੇ ਵਾਲੇ ਪਾਸੇ ਦਿਖਾਏ ਰਾਤ ਰੋਵਣ ਵਾਲੇ ਇਮਾਮ ਦੇ ਕੋਲ ਆਈਏ ਤੇ ਹੱਥ ਜੋੜ ਕੇ ਪਿਆ ਦੀ ਕੈਦੀ ਕੁਰਾਨ ਬਹੁ ਸੋਹਣਾ ਪੜਦਾ ਹੈ ਕੈਦੀ ਮੈਂ ਤੇਰਾ ਬਾਜ਼ਾਰ ਵਿੱਚ ਕੁਰਾਨ ਸੁਣਾ ਤੂੰ ਕੁਰਾਨ ਬਹੁ ਸੋਹਣਾ ਪੜਦਾ ਸੱਯਦ ਆਦੇ ਆਖਣਾ ਕਿਆ ਚਾਹੁੰਦੀ ਹੈ ਆਦੀ ਕੁਰਾਨ ਜੋ ਸੋਹਣਾ ਪੜਦਾ ਹੈ ਕੋਈ ਦੀਨ ਦੇ ਮਸਲੇ ਜਾਣਦਾ ਹੈ ਨਹੀਂ ਨਹੀਂ ਸਾਰਿਆਂ ਬੰਦਿਆਂ ਲਫ਼ਜ਼ ਸਮਝੀ ਨਹੀਂ ਕੋਈ ਦੀਨ ਦੇ ਮਸਲੇ ਹੀ ਜਾਣਦਾ ਹੈ ਸੱਯਦ ਆਦੇ ਆਖਣਾ ਕਿਆ ਚਾਹੁੰਦੀ ਹੈ ਹੱਥ ਜੋੜ ਕੇ ਪਈ ਆਦੀ ਕੈਦੀ ਇੱਕੇ ਗੱਲ ਦਾ ਜਵਾਬ ਦੇ ਦੀਨ ਵਿੱਚ ਗੁਲਾਮ ਖਰੀਦਣਾ ਤੇ ਫਰੋਖਤ ਕਰਨਾ ਹੁਣ ਅਮੀਰ ਬੰਦਾ ਤੇਰੀ ਅਗਲੀ ਸੱਤਰ ਤੇ ਆਏ ਨਾ ਨਿਕਲੀ ਰੋਵਾ ਨਾਲਿਓ ਇਮਾਮ ਦੇ ਵਹਿਣ ਵਧੇ ਰਤ ਵਧੀ ਰੋ ਰੋ ਕੇ ਪਿਆ ਦੇ ਜ਼ਈਫਾ ਚਾਰ ਦਿਨ ਨੇ ਜੋ ਮੰਗਦੀ ਕੁਝ ਨੇ ਅੱਜ ਚੌਥੇ ਦਿਨ ਦੇ ਬਾਅਦ ਆਈਏ ਕਿਹੜਾ ਸਵਾਲ ਕਰੇਂਦੀ ਹੈ ਹੱਥ ਜੋੜ ਕੇ ਪਈ ਆਦੀ ਕੈਦੀ ਜੇ ਰਤ ਨਾ ਰੋ ਨਾਰਾਜ਼ ਨਾ ਹੋਵੇ ਇੱਕੇ ਗੱਲ ਦਾ ਜਵਾਬ ਦੇ ਮੈਨੂੰ ਪੁੱਤਰ ਵੇਚਣਾ ਹੈ ਪੁੱਤਰ ਵੇਚਣ ਦਾ ਨਾਮ ਆਇਆ ਆਸਮਾਨ ਦੇ ਪਾਸੇ ਮੂੰਹ ਕਰਕੇ ਪਿਆ ਦੇਣ ਮੇਰੀ ਅੱਲਾ ਹੁਣ ਦੀਨ ਬਚਵੇ ਸੀਆ ਉਹ ਮਾਤਮੀਓ ਜਾਂਦੀ ਅਜਾ ਤਾਈ ਆਈ ਨਹੀਂ ਨਿਕਲੀ ਵੱਤ ਕਰਬਲਾ ਦੇ ਪਾਸੇ ਮੂੰਹ ਕੀਤਾ ਹੈ ਉੱਚਾ ਵੈਣ ਕਰਕੇ ਪਿਆ ਦੇਣ ਬਾਬਾ ਹੁਸੈਨ ਪੁੱਤਰਾਂ ਨੂੰ ਮੁੱਲ ਪੈ ਲੱਗਦੇ ਨੀ ਆਏ ਹਾਏ ਆਏ ਹਾਏ ਜ਼ਹਰ ਜਾਈਆਂ ਤੁਹਾਡੇ ਤਰ੍ਹਾਂ ਦੀ ਹੋਏ ਪੁੱਤਰਾਂ ਨੂੰ ਮੁੱਲ ਪੈ ਲੱਗਦੇ ਨੀ ਅਜ਼ਾਦਾਰੋ ਮਾਤਮੀਓ ਬਾਕਰਾ ਦੇ ਬਾਬਾ ਮੈਨੂੰ ਵੇਚਾ ਸੱਯਦ ਆਦੇ ਮੇਰਾ ਲਾਲ ਕੈਦਾਂ ਤੂੰ ਥੱਕ ਪਿਆ ਕੈਦਾਂ ਤੂੰ ਥੱਕਣ ਦਾ ਨਾਮ ਆਇਆ ਹੱਥ ਜੋੜ ਕੇ ਪਿਆ ਦੇ ਬਾਬਾ ਮੈਂ ਕੈਦਾਂ ਤੂੰ ਥੱਕਾ ਕੋਈ ਨਾ ਸੱਯਦ ਆਦੇ ਮੇਰਾ ਲਾਲ ਵੱਤ ਕਿਉਂ ਆਦੇ ਮੈਨੂੰ ਵੇਚਾ ਹੱਥ ਜੋੜ ਕੇ ਪਿਆ ਦੇ ਬਾਬਾ ਮੈਨੂੰ ਵੇਚਾ ਹੁਣ ਰੋਵਣ ਨਾਲਿਆਂ ਦਾ ਦਾਰੋਂ ਜਿਹੜਾ ਮਾਤਮੀ ਹੈ ਨਾ ਜਵਾਨ ਮਾਤਮੀ ਅਗਲੀ ਸਤਰ ਤੇ ਆਏ ਜ਼ਰੂਰ ਕਰੇ ਰੋਵਣ ਨਾਲਿਓ ਆਦੇ ਬਾਬਾ ਮੈਂ ਕਹਿਦਾ ਤੂੰ ਥੱਕਾ ਕੋਈ ਨਾ ਸੱਯਦ ਆਦੇ ਮੇਰਾ ਲਾਲ ਵੱਤ ਕਿਉਂ ਆਦੇ ਮੈਨੂੰ ਵੇਚਾ ਹੱਥ ਜੋੜ ਕੇ ਪਿਆ ਦੇ ਬਾਬਾ ਮੈਨੂੰ ਵੇਚਾ ਜ਼ਈਫਾ ਜਿਹੜੇ ਪੈਸੇ ਦੇਵੇ ਬਾਜ਼ਾਰ ਚੋਂ ਮਾਵਾਂ ਦੀਆਂ ਚਾਦਰਾਂ ਲੈ ਆਵੇ ਕਿਤਮਾਂ ਦੀ ਏ ਆਲੀਆ ਬਿਨ ਚਾਦਰ ਦੇ ਨਮਾ ਅੱਲਮਾਨ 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 ਹਰ ਜਾਈਆਂ ਰਾਜ਼ੀ ਉਹਨੇ ਰੋਵਾ ਨਾਲਿਆ ਦਾ ਦਾਰੋ ਇਮਾਮ ਦੇ ਵੈਣ ਵਧੇ ਸੱਯਦ ਆਦੇ ਪੁੱਤਰ ਜੋ ਵੇਚਾਂ ਮੇਰੇ ਪੁੱਤਰ ਨੂੰ ਕਿਆ ਕਰੇ ਸੇ ਹੱਥ ਜੋੜ ਕੇ ਪਿਆਦੀ ਕੈਦੀ ਮੈਂ ਘਰ ਲੈ ਵੇ ਸਾਂ ਪਹਿਲੇ ਪਹਿਲੇ ਇਹਦੇ ਜ਼ਖਮਾਂ ਦਾ ਇਲਾਜ ਕਰੇ ਸਾਂ ਅੱਲਾ ਜਾਣੇ ਕੌਣ ਮਰੇਂਦਾ ਰਹੀ ਸੱਯਦ ਆਦੇ ਵੱਤ ਕਿਆ ਕਰੇ ਸੇ
ਆਦਿਆਬਾਦ ਸੋਹਣਾ ਤੇ ਅਰਬੀ ਗੁਲਾਮ ਬਣੇ ਸਾਂ। ਤੁਸਾਂ ਮੇਰੇ ਵਾਲੇ ਪਾਸੇ ਵੇਖਿਆ ਮਾਹੌਲ ਡਿਸਟਰਬ ਨਾ ਕਰਾਏ, ਰੋਵਾ ਨਾਲਿਆਂ ਦਾ ਦਾਰੋਂ ਸੈਯਦ ਆਦਿਆਬਾਦ ਕਿਆ ਕਰੇ ਸੀ। ਆਦੀ ਪਹਿਲੇ ਘਰ ਲਏ ਵੇ ਸਾਂ, ਮੈਂ ਪਹਿਲੇ ਪਹਿਲੇ ਇਹਦੇ ਜ਼ਖਮਾਂ ਦਾ ਇਲਾਜ ਕਰੇ ਸਾਂ। ਸੈਯਦ ਆਦਿਆਬਾਦ ਕਿਆ ਕਰੇ ਸੀ, ਆਦਿਆਬਾਦ ਸੋਹਣਾ ਤੇ ਅਰਬੀ ਗੁਲਾਮ ਬਣੇ ਸਾਂ। ਸੈਯਦ ਆਦਿਆਬਾਦ ਕਿਆ ਕਰੇ ਸੀ, ਉਹ ਅਮੀਰ ਬੰਦਾ ਜਿਹਦੀ ਆਏ ਨਹੀਂ ਨਿਕਲਣੀ। ਸੈਯਦ ਆਦਿਆਬਾਦ ਕਿਆ ਕਰੇ ਸੀ, ਆਦਿਆਬਾਦ ਮੈਂ ਕਿਰਾਏ ਤੇ ਸਵਾਰੀ ਲਏ ਸਾਂ। ਸੈਯਦ ਆਦਿਆਬਾਦ ਕਿਆ ਕਰੇ ਸੀ, ਆਦਿਆ ਮੈਂ ਕੈਦੀ ਨੂੰ ਸਵਾਰੀ ਤੇ ਬਹਿ ਸਾਂ। ਉਹ ਵੇ ਸ਼ੀਆ ਆਏ ਨਾ ਕਰੇ ਤੇ ਹੋ ਹੀ ਨਹੀਂ ਸਕਦਾ। ਸੈਯਦ ਆਦਿਆਬਾਦ ਕਿਆ ਕਰੇ ਸੀ, ਆਦਿਆ ਮਦੀਨੇ ਲੈ ਵੇ ਸਾਂ। ਰੋਵਾ ਨਾਲਿਓ ਮਦੀਨੇ ਦਾ ਨਾਮ ਆਇਆ, ਗਹਿਰਾ ਤੇ ਸਮੁੰਦਰ ਦੀ ਰਾਤ ਵੱਧ ਪਈ ਏ। ਉੱਚਾ ਵੈਣ ਕਰਕੇ ਪਿਆ ਦਿਨ ਮਦੀਨੇ ਜਾ ਕੇ ਕਿਆ ਕਰੇ ਸੇ, ਹੱਥ ਜੋੜ ਕੇ ਪਿਆ ਦੀਏ ਮਦੀਨੇ ਮੇਰਾ ਪੀਰੇ ਜਿਹਦਾ ਨਾਂ ਸਜਾਦ ਏ। ਸੈਯਦ ਆਦੇ ਸਜਾਦ ਨੂੰ ਦੇ ਸੇ, ਆਦੀ ਨਹੀਂ ਉਹਦਾ ਪੁੱਤਰ ਏ ਜਿਹਦਾ ਨਾਂ ਬਾਕਰ ਏ। ਔਰ ਰੋਵਾ ਨਾਲਿਓ ਬਾਕਰ ਦਾ ਨਾਮ ਆਇਆ, ਰਾਤ ਵੱਧ ਪਈ ਏ। ਉੱਚਾ ਵੈਣ ਕਰਕੇ ਪਿਆ ਦਿਨ ਜਿਹਦਾ ਮੁੱਲ ਪਾਈ ਇਹੋ ਬਾਕਰ ਏ, ਮੈਂ ਤੇਰਾ ਪੀਰ ਸਜਾਦ ਆ। ਅਲਮਾਨ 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 ਦਾ ਰਜਾਈਆਂ ਤੁਹਾਡੇ ਤਰ੍ਹਾਂ ਵੀ ਹੋਵੇ, ਜਿੰਦਾ ਮੁੱਲ ਪਾਈ ਇਹੋ ਬਾਕਰੇ, ਮੈਂ ਤੇਰਾ ਪੀਰ ਸਜਾਦਾ। ਸ਼ਾਮ ਦੇ ਅਮਨ ਨਿਭਾ ਕੇ ਵਤਨ ਦੇ ਵੱਲੇ ਤਾਂ ਲਫ਼ਜ਼ ਆਖੇ ਕਿੰਨਾ ਦੀ ਆਏ ਨਿਕਲੀਏ, ਕਿੰਨਾ ਚੁੱਪ ਕਰਕੇ ਡਿੱਠੇ ਜਿਹਨਾਂ ਦੀ ਨਹੀਂ ਆਏ ਨਿਕਲੀਏ, ਗੱਲ ਦਾ ਜਵਾਬ ਦਿਓ। ਸ਼ਾਮ ਦੇ ਅਮਨ ਆਏ ਨਾ, ਹਾਏ ਹਾਏ ਅਜ਼ਾਦਾਰੋ, 5 ਸਾਲ ਸਦਾ ਦੇ ਘਰ ਚ ਭਾ ਨਹੀਂ ਬੱਲੀ, ਜ਼ਿੰਦਗੀ ਗੁਜ਼ਰਦੀ ਰਹੀ। ਬਸ ਥੋੜੇ ਦਾ ਪਿਆ ਮਿੰਬਰ ਆਪਣੇ ਵਾਜਬ ਇਤਰਾਮ ਉਸਤਾਦ ਮੁਅੱਜ਼ਮ ਦੇ ਹਵਾਲੇ। ਅਜ਼ਾਦਾਰੋ ਮਾਤਮੀਓ, ਬਾਕਰ ਮੌਲਾ ਨੂੰ ਸੋਹਣੀ ਦਾੜੀ ਲਏ ਪਏ। ਅਗਲੀ 70 ਦੇ ਬਜ਼ੁਰਗਾਂ ਨੂੰ ਛੁੱਟੀ ਹੈ, ਜਿਤਨੇ ਜਵਾਨ ਹੋ ਕਮ ਅਜ਼ ਕਮ ਤੁਸਾਂ ਜ਼ਰੂਰ ਹਾਈ ਕਰਾਏ। ਰੋਵਾ ਨਾਲਿਓ ਜਦਾ ਸੋਹਣੀ ਦਾੜੀ ਲੱਥੀਏ, ਮੌਲਾ ਸਜਾ ਦੀਵਾਰ ਦਾ ਆਸਰਾ ਲੈ ਕੇ ਰੱਤ ਬੈਠੇ ਰੋਂਦੇ ਆਏ। ਸਾਹਮਣੇ ਜੋ ਮੌਲਾ ਬਾਕਰ ਗੁਜ਼ਰੇ, ਇਮਾਮ ਤਲੀਆਂ ਟੇਕ ਉੱਥੇ ਲੁੱਚਾ ਵੈਣ ਕਰਕੇ ਪਿਆ ਦੇਣ, ਬਾਕਰ ਲਾਲ ਆਵਾਜ਼ ਜੀ ਬਾਬਾ, ਰੋ ਰੋ ਕੇ ਪਿਆ ਦੇਣ, ਅੱਜ ਤੇਰੀ ਦਾੜੀ ਵੇਖ ਕੇ ਮੈਨੂੰ ਅਕਬਰ ਵਿਰਾ ਯਾਦ ਆ ਗਿਆ। ਸੈਯਦ ਆਦੇ ਮੇਰਾ ਦਿਲ, ਮੈਂ ਤੇਰੀ ਸ਼ਾਦੀ ਕਰਾਂ, ਅੱਲਾ ਪੁੱਤਰ ਦੇਵੇ ਮੈਂ ਪੁੱਤਰ ਚਾ ਕੇ ਖਿਡਾਵਾਂ। ਜਦਾ ਕਹਿਣਾ ਪੁੱਤਰ ਚਾ ਕੇ ਖਿਡਾਵਾਂ, ਉਹ ਮੇਲੇ ਬਾਬੇ ਦੇ ਕਦਮਾਂ ਤੋਂ ਦੁਵੇਂ ਤਰੱਕ ਪਿਆ ਦਿਨ, ਬਾਬਾ ਇੱਕ ਮੇਰੀ ਵੀ ਮੰਨੋ, ਉਹ ਮੇਰਾ ਜ਼ਖਮੀ ਬਾਬਾ ਇੱਕ ਮੇਰੀ ਵੀ ਮੰਨੋ। ਸੈਯਦ ਆਦੇ ਮੇਰਾ ਲਾਲ, ਕਿਹੜੀ ਮਨਵਾਉਣਾ ਚਾਹੁੰਦਾ ਹੈ, ਹੱਥ ਜੋੜ ਕੇ ਪਿਆ ਦੇ, ਬਾਬਾ ਅਗਰ ਮੇਰੀ ਮੰਨਦੇ ਹੋ ਹੁਣ ਰਾਤ ਨਾ ਰੋਵੋ। ਔਰ ਨਾਲਿਆ ਦਾ ਦਾਰੋ, ਰਾਤ ਨਾ ਰੋਵਣ ਦਾ ਨਾਮ ਆਇਆ, ਹੋਰ ਰਾਤ ਵੱਧ ਪਈ ਏ। ਪੁੱਤਰ ਨੂੰ ਹਾਂ ਲਾ ਲਾ ਕੇ ਪਿਆ ਦੇ, ਕਿਵੇਂ ਨਾ ਰੋਵਾਂ, ਤੂੰ ਨਾਲ ਆਵੇ ਮੈਂ ਮਾਂ ਸ਼ਾਮ ਦੇ ਬਾਜ਼ਾਰ ਟੁਰਦੀ ਡਿੱਠੀ ਏ। ਜਿਹੜੀ ਰੋ ਰੋ ਕੇ ਆਦੀ ਆਈ, ਪੱਥਰ ਨਾ ਮਾਰੋ, ਮੈਂ ਬਾਗੀ ਦੀ ਨਹੀਂ, ਮੈਂ ਤਾਂ ਨਵਾਜ਼ੀ ਦੀ ਭੈਣ। ਅਮਰਾਵਾ ਅਮਰਾਵਾ ਅਮਰਾਵਾ, ਛਲ ਆਪਣੇ ਕੇ ਗਮੇ ਚ ਹਾਏ ਨਾ ਕਰੋ। ਕਦਰਦਾਨੋ ਮਾਤਮੀਓ, ਸ਼ਾਦੀ ਹੋਈ, ਅੱਲਾ ਨੇ 5 ਪੁੱਤਰ ਦਿੱਤੇ, 4 ਧੀਆਂ, 214 ਹਿਜਰੀ ਇਹ ਦਿਲ ਹਜ ਦਾ ਮਹੀਨਾ ਹੈ, ਅੱਜ 23 ਦਿਲ ਹਜ, 6 ਦਿਲ ਹਜ ਮੇਰੇ ਮੌਲਾ ਨੂੰ ਜ਼ਹਿਰ ਮਿਲੀ ਗਈ। ਜਿਤਨੇ ਇਮਾਮ ਗੁਜ਼ਰੇ, ਕਹਿ ਇਮਾਮ ਨੂੰ ਚਾਚਾ ਜੀ ਜ਼ਹਿਰ ਪਿਲਾਈ ਗਈ ਏ, ਕਹਿ ਇਮਾਮ ਨੂੰ ਜ਼ਹਿਰ ਖਵਾਈ ਗਈ ਏ। ਮੈਂ ਪਹਿਲੇ ਆਖੇ ਔਖਾ ਮਜ਼ਮੂਨ ਹੈ, ਹਰ ਬੰਦੇ ਨਹੀਂ ਸਮਝਣਾ। ਰੋ ਨਾਲਿਆ ਸਦਾਰੋ, ਜਿਹੜੇ ਮੌਲਾ ਦੀ ਗੁਰਬਤ ਮੈਂ ਪੇ ਪੜਦਾ, ਭਜਨ ਨਾ ਜ਼ਹਿਰ ਪਿਲਾਈ ਗਈ ਏ, ਨਾ ਜ਼ਹਿਰ ਖਵਾਈ ਗਈ ਏ। ਕਰੋ ਸਵਾਲ ਹੋਇਆ ਕਿਆ, ਰੋ ਨਾਲਿਆ ਸਦਾਰੋ, ਜ਼ੀਨ ਚ ਜ਼ਹਿਰ ਵਿਛਾਈ ਨੇ। ਸਿਪਾਹੀ ਘੋੜਾ ਨੱਪ ਕੇ ਇਮਾਮ ਦੇ ਕੋਲ, ਅੱਲਾ ਭਾਈ ਨੂੰ ਜੀਵਨ ਅੱਲਾ ਮਾਤਮੀ ਤਾ ਫਰਮਾਵੇ। ਸਿਪਾਹੀ ਘੋੜਾ ਨੱਪ ਕੇ ਇਮਾਮ ਦੇ ਕੋਲ ਆ ਕੇ ਵਾਦੇ, ਬਾਦਸ਼ਾਹ ਦੇ ਤੋਹਫੇ ਕਬੂਲ ਕਰੋ। ਤੋਹਫੇ ਦਾ ਨਾਮ ਆਇਆ ਜਾਫਰ ਦੇ ਬਾਬੇ ਦੇ ਵੈਣ ਵਧੇ, ਉੱਚਾ ਵੈਣ ਕਰਕੇ ਪਿਆ ਦਿਨ, ਇੱਕੇ ਗੱਲ ਦਾ ਜਵਾਬ ਦੇ, ਮੈਨੂੰ ਉਧਾਰ ਦੇਣ ਦੀ ਲੋੜ ਤਾਂ ਕੋਈ ਨਾ, ਮੇਰਾ ਜਿਗਰ ਬਾਜ਼ਾਰ ਖਾ ਗਿਆ, ਉਹ ਮੇਰਾ ਜਿਗਰ ਦਰਬਾਰ ਮੁਕਾ ਗਿਆ। ਕਮੀਨਾ ਦੇ ਬਾਦਸ਼ਾਹ ਦੇ ਤੋਹਫੇ ਕਬੂਲ ਕਰੋ। ਰੋਵਾ ਨਾਲਿਆ ਜ਼ਦਾਰੋਂ, ਔਖੇ ਹੋ ਕੇ ਘੋੜੇ ਦੀ ਜ਼ੀਨ ਚ ਬੈਠੇ, ਰੋਵਾ ਨਾਲਿਆ ਜ਼ਦਾਰੋਂ, ਜ਼ੀਨ ਚ ਬੈਠੇ ਆਪ ਲੱਥੇ ਆਪ ਕੋਈ ਨਹੀਂ, ਦੀਵਾਰਾਂ ਦੇ ਆਸਰੇ ਗਿੰਦਾ, ਤੁਹਾਡਾ ਮੇਰਾ 5ਵਾਂ ਇਮਾਮ ਘਰ ਰਹਿਆ। ਪਹਿਲੇ ਵਹਿਣ ਤੇ ਹਰ ਮਾਤਮੀ ਦੀ ਮਿੰਨਤ ਕਰੇ, ਇਤਨੀ ਹਾਏ ਕਰੀ ਤੇਰੀ ਹਾਏ ਦੇ ਗਵਾਹ ਨਾਲ ਅੱਲਾ ਮੋਮਨ ਬਣ ਜਾਵੇ। ਰੋਵਾ ਨਾਲਿਆ ਜ਼ਦਾਰੋਂ, ਅੱਧ ਰਾਤ ਦਾ ਵੇਲਾ ਹੋਇਆ, ਤੁਹਾਡੇ ਔਰ ਮੇਰੇ 5ਵੇਂ ਇਮਾਮ ਨੂੰ ਪਹਿਲੀ ਖੂਨ ਦੀ ਉਲਟੀ ਆਈ। ਜਦੋਂ ਪਹਿਲੀ ਖੂਨ ਦੀ ਉਲਟੀ ਆਈ ਏ, ਇਮਾਮ ਨੇ ਧੀਆਂ ਪੁੱਤਰਾਂ ਨੂੰ ਕੋਲ ਬੁਲਾਇਆ, ਰਾਜ ਰੋ ਨੇ ਮੇਰਾ ਮੌਲਾ,
पहला पहला वैण करके आ दिन मेरा लाल मैनू एक जाम पानी दा देवो अगदारो मातमियो एक पुत्र कोलो पानी मंगा पांच पुत्रे जड़ा पानी दा जाम ले आयन रोम लाल अगदारो इमाम दे हथा दे जाम पानी दा या पीता ने जाम ढे पहल जितने मातमियो सिन प्यार न करे करबला दे पास मुंह की दे उच्चा वैण करके आ दे नहीं भुला तेरा पानी मंगना जा फिरा दे बाबा नाराज हो सैयदा दे मैं नाराज कोई ना मैनू कोई वेला याद आया आ दे बाबा केड़ा वेला सैयदा दे जा मोरमा दीगर द टैमा करबला द मैदान यार वी जरा पई चल दिया मेरा दादा हर जरा वेलिया जा लिया मैनू पानी दे मरहबा मरहबा इंशाल्लाह अपने के गम में छाए न करो मेरी सोनी मकान मेरी सजी मकान हो गई रोवन नाले अगदारो इधर दुई खून दी उल्टी आई है इमाम ने दिया पुत्रन कोल बुलाया दस्तार इमामत जाफर दे हवाले की थी है तैर भाई तलवार जुलुस्कार जाफर दे हवाले की थी है जितने दिया ले बैठी अगली सतर दे आए सारे करे अब्बा वजी तो इजाजत ले के वैन करे ना रो रो के अगला वैन कर के आ दिल में डला मेरी अंधिया दी पर तो भी आवाज आया मैनू दिया बड़िया प्यारिया ली मेरी अंधिया दी पर तो भी रोवन नाले अज़ादारो इमाम नू जड़े वेले धीयां दी पहरतां दित्तियां इमाम ने वसीतां दसाईयां मेरा जनाजा आप जावे मेरा जनाजा आप पढ़े मैनू आप कब्रे चलावे अगली सतर ते मातमियां आए करे इमाम दरू परवाज कीते औखा या सौखा गुसल मिला कफन मिला जदा जनाजा तैयार होया रोवन नालियों जाफिर जवैन वदेन कोई तावो मेरा बाबा दुनिया तो टुर गया है रोवन नालियों पहले पहले वैन आए मैं मोहम्मदा वतवाद आइए मैं नजफ दवाली अलिया वतवाद आइए मैं हसन अमीरा वतवाद आइए गया वनाले अमीरा है मैं करबला द गरीबा करबला द गरीब द नाम आया है बाकर मैं लाद मैया ता हल गया है उच्चा वैन कर गया दे लाप तायो तो अड़ा जरने नहीं आया अकान पिछो आवाज आया गिले लंदे मेरे बाजू नाल कोई ले रोवन नाल यादार वत आवाज आई रत रोवन नाल सजादा अगली सतर ते जितने मातमियों सिर ते मातम दा पुरसा पड़े रोवन नाल यो मेरे मौला पुत्र दे कफन ने बंद खोले उच्चा वैन कर के आदन मेरा लाल मैं मुबारक दे वेणाया ओ वेले जाफर हाथ जोड़ के आदन दादा केड़ी मुबारक दे वेणायो उच्चा वैन कर के आदन तेरे प्यो को कफन ता मिल गया है ओ बे कफन मैं भैन को जाया रो रो के आदे लेंदे हथिया दिन कफन दे बेच ओ को रसिया लाल समाया उच्चा वैन कर गया दिन दादा मैयत मुबारक नहीं दिनिया अल्लाह दे नाज दसा वो केड़ी मुबारक दे वेड़ायो मातमी जवानो जाओ फिर नो हाल लाई है रो रो के आदे बाकर दी नसल ता बच गई है अकबर दी नसल ता मुक गई आई ओ गुला ना देख के घोड़े दो ओ दी अमड़ी दी कमर ता झुक गई आई रो रो के आदे कोई पुत्र होना मेरे अकबर दा अल्लाह अल्लाह नतुल्लाह है